हम बोलदा प्रोग्राम तुहाडा स्वागत है। मैं हां नीरज बाली। दरअसल सत्ता बदलते जो लोगों के दिन बदल जाते तो लोग हर पांच साल बाद नवी सरकार भी चुन लेंगे, केंद्र च भी अते राज्यों के भी। पंजाब च भी सत्ता बदली साल हो गया, सरकार बने कई कहें बेहद उम्मीदा सन मान साहब तो उन्होंने सरकार तो जिसते वह खरी नहीं उतरी। विरोधी वखरे घेरी रखते हैं रोज़। जी हाँ, दरअसल जो कोई खबर सीएम के अपने शहर के नाल जुड़ी हो ज़्यादा चर्चा का विषय वह बनी जाती है। अजिही खबर चर्चा का विषय बन चुकी है एक खबर जो संगरूर तो निकल के सामने आ चुकी है, एक पिंड जिथे तीन मौत ने लोगों को चक्करा च पा दिता है। आओ विखाने वो रिपोर्ट। पंजाब जिन्हों का कम बोलता है उन्होंने अपने जिले से जहरीली चीज़ पीन के मौत हो कम से सवाल तो उठ नहीं होना। पंजाब जिन्हों का कम बोलता है उत्थे अजिहे हंझू डिगन से औरत विधवाव हो सवाल तो उठ नहीं होना। मंजे से पई लाश कोल पैंदे वहन से उदास मुरझाए नौजवान तो सवाल तो उठ नहीं आना। गरीबी मुफलसी लाचारी के उत्तों घर च पै गई इस विपता तो बाद सवाल तो उठ नहीं आना। मुख्यमंत्री के अपने जद्दी जिले संगरूर च जहरीली चीज़ के मौत बारे गल हो सवाल तो उठ नहीं आना, क्योंकि सरकार कहती साडा कम बोलता तो विरोधी कहते दसो आ बोलता है जिन्हें घर के जी मरे वो की कहें आओ सुना। अगे भी बहुत पींदा तो अगे तो कुछ होया नहीं जी, अगे तो कुछ होया नहीं जी, बहुत ज्यादा पींदा सीगा फेल हुई है। जिहड़ा पिछले दिन जिहड़ा नमोल विखे तीन नौजवान जिहड़े माड़ी नकली शराब पी के इस संसार तो अलविदा हुए ने, यह उही सरकार है, उही आम आदमी पार्टी है। जो 2020 भी कांग्रेस की सरकार वेले नकली शराब नाल बंदे मरे तो इन्होंने धरने लाए तो उदो कहा सी उन्होंने परिवारों नूं मुआवजा देने वास्ते, उदो कहा सी कि ये जिहड़ा कोई नैक्सल चल रहा है। अज उसे सरकार दे विच बहुत वड्डे नैक्सल चल रहे ने। सो सोचण दी लोड़ है कि यह सरकार जिहड़ी है कल्ली जिहड़ी है झूठ दा पलंदा, कल्ले नकली वादे गल्लां बातां गप्पां इन्हां चीज़ां नूं सिर्फ इहदी सरकार बनी हुई है। ग्राउंड लैवल ते जिहड़ा है अज हर तरीके नाल बुरी तरह, चाहे वह लैंड ऑर्डर है चाहे आह चीज़ां मैनेज करन दीआं ने, इहदे ते बुरी तरह फेल हुई है। सरकार नूं असीं अपील करदे हां ते चेतावनी भी दिंदे हां इस गल दी कि इन्हां चीज़ां ते ध्यान दिओ। जिहड़े बेवजह लोग थोड़े लैंड ऑर्डर करके जां इन्हां चीज़ां करके जिहड़ा अज नैक्सल जिहड़े वड्डा वड्डा रौला पाउंदे सी सोशल मीडिया ते जा जा के दूजिया के खिलाफ जो विरोध से उदो बोलना बहुत सौखा होंगे। अज थोड़े हाथ कलम आई है, थोड़े हाथ पावर है, अज तुसी दसो की कर रहे हो। ये आम आदमी पार्टी के मुख्यमंत्री साहब जवाब दे। अज मैं मीडिया राही अपील करना चाहनी हूँ कि वह तीन बंदे गुरमेल सिंह, गुरतेज सिंह ते चमकौर सिंह जी की मौत जिहड़ी है वो एक ऐसी शराब पीन करके हुई जिस विच कुछ मिलावट सी, जिस विच कुछ ऐसा रलाया हुआ सी जिहदे नाल तिन्ना की मौत होगी। क्योंकि मैं कल परिवारां नाल समा बतीत करके आई हाँ, दोनों पिंडां दीआं पंचायतां उत्थे मौजूद सन, पिंड दे लोक उत्थे मौजूद सन, हरेक ने गल दसी कि वह तिन्ना ने इक्को समय इक्को बंदे तो कट्ठे दारू पीती है, कट्ठे बैठ के उन्होंने वो शराब पीती है और पीन तो बाद आपको अपने घर जाके सुते ने, पर तिन्ना चो किसी ने भी अगले दिन की सवेर नहीं वेखी, तिन्ना की अगले दिन मौत हो जाती है। सो इतों बिल्कुल ही यह स्पष्ट होंगे कि जिहड़ी वह दारू उन्होंने पीती सी उस विच ही कुछ ऐसा रलाया होया सीगा जिहदे नाल उन्हां दी मौत हो गई। जे हजे भी प्रशासन इस विच ढिल वरतेगा जां परिवारां नूं उन्हां दा बणदा मुआवजा नहीं दिता जाएगा तो सानू मजबूरी वश रंग बदल गए पर शराब ना बदली, जहरीली शराब का कारोबार बादस्तूर जल गया। कैप्टन की अगुवाई वाली कांग्रेस सरकार च जहरीली शराब के नकली मौत का आंकड़ा 100 तो पार हो गया। विरोधियों ने 25-25 लाख रुपए की डिमांड कर छड़ी पहुंचा इतने आके देखा भी
ਗੁਰਮੇਲ ਪੁੱਤਰ ਹਰੀ, ਗੁਰਤੇਜ ਪੁੱਤਰ ਹਰਨੇਕ ਸਿੰਘ, ਚਮਕੌਰ ਪੁੱਤਰ ਦਰਸ਼ਨ ਸਿੰਘ, ਤਿੰਨ ਜਣਿਆਂ ਦੀ ਡੈਥ ਹੋਈ ਹੋਈ ਹੈ ਅਤੇ ਇਹਨਾਂ ਨੇ ਲੋਕਾਂ ਨੇ ਦੱਸਣ ਮੁਤਾਬਕ ਸਪਰਿੰਟ ਪੀਣ ਨਾਲ ਹੋਈ ਹੈ। ਬਾਕੀ ਅਸੀਂ ਮੌਕੇ 'ਤੇ ਪੜਤਾਲ ਕਰ ਰਹੇ ਹਾਂ, ਜੋ ਵੀ ਹੋਊਗਾ ਪ੍ਰੋਸੀਜਰ ਉਹ ਅਸੀਂ ਫੋਲੋ ਕਰਕੇ ਅੰਡਰ ਲਾਅ ਜੋ ਵੀ ਕਾਰਵਾਈ ਹੋਊ ਕਰਾਂਗੇ। ਸਰ ਪਹਿਲਾਂ ਵੀ ਕੋਈ ਸਪਰਿੰਟ ਵਗੈਰਾ ਦੀਆਂ ਪਿੰਡ 'ਚੋਂ ਕੋਈ ਐਸੀ ਪ੍ਰਸ਼ਾਸਨ ਦੇ ਧਿਆਨ 'ਚ ਜਾਂਦਾ ਗਿਆ ਹੈਗਾ? ਨਹੀਂ, ਫਿਲਹਾਲ ਤਾਂ ਕੋਈ ਨਹੀਂ, ਜਿਵੇਂ ਸਾਡਾ ਐਕਸਾਈਜ਼ ਦਾ ਚੱਲਦਾ ਰਹਿੰਦਾ, ਜੇ ਕੋਈ ਵੇਚਦਾ ਅਸੀਂ ਪਰਚੇ ਦਿੰਦੇ ਹਾਂ ਐਕਸਾਈਜ਼ ਮਹਿਕਮੇ ਨੂੰ ਨਾਲ ਲੈ ਕੇ। ਤਾਂ ਪਿੰਡ ਦੇ ਲੋਕ ਇੱਕ ਪਾਸੇ ਇਲਜ਼ਾਮ ਲਗਾ ਰਹੇ ਨੇ ਕਿ ਪਿੰਡ ਦੇ ਕੋਈ ਵਿਅਕਤੀ ਹੈ ਜਿਹੜਾ ਚੜਿਆ ਸੀ, ਉਹਨਾਂ ਨੂੰ ਸ਼ੱਕ ਹੈ ਜਿਹੜਾ ਉਹ ਤਸਵੀਰ। ਹਾਂ, ਜੇ ਕਲੀਅਰ ਹੋ ਗਿਆ ਸੀ ਪਰਚਾ ਦੇ ਮੁੰਡੇ। ਇਲਾਕੇ 'ਚ ਚਰਚਾਵਾਂ ਨੇ ਕਿ ਇਹਨਾਂ ਤਿੰਨਾਂ ਦੀਆਂ ਮੌਤਾਂ ਨੂੰ ਲੈ ਕੇ ਕੋਈ ਆਖਦਾ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤ ਹੋਈ ਹੈ, ਕੋਈ ਆਖਦਾ ਸਪਿਰਿਟ ਪੀ ਕੇ ਮੌਤਾਂ ਹੋਈਆਂ, ਤੇ ਪੁਲਿਸ ਹੁਣ ਜਾਂਚ ਅਤੇ ਪਰਚੇ ਦੇਣ ਦੀ ਗੱਲ ਆਖ ਰਹੀ ਹੈ। ਜ਼ਾਹਿਰ ਤੌਰ ਤੇ ਅਜਿਹੇ ਮਸਲੇ ਤੇ ਸਖ਼ਤ ਕਦਮ ਚੁੱਕਣ ਦੀ ਲੋੜ ਹੈ। ਸੀਐਮ ਦਾ ਗੜ੍ਹ ਹੈ, ਵਿਰੋਧੀ ਤੱਤੇ ਨੇ ਅਤੇ ਨਿਰਪੱਖ ਪੱਤਰਕਾਰ ਖ਼ਬਰਾਂ ਛਾਪ ਰਹੇ ਨੇ। ਰਿਪੋਰਟ ਸੰਗਰੂਰ ਤੋਂ ਅਨਿਲ ਜੈਨ। ਮੀਡੀਆ ਲੋਕਤੰਤਰ ਦਾ ਚੌਥਾ ਥੰਭ, ਜੋ ਅੱਜ ਕਈ ਸਰਕਾਰਾਂ ਦੇ ਸੱਚੀਆਂ ਖ਼ਬਰਾਂ ਵਿਖਾਉਣ ਦੇ ਨਾਲ ਨਿਸ਼ਾਨੇ 'ਤੇ ਹੈ। ਅਜਿਹੇ ਨਿਸ਼ਾਨੇ 'ਤੇ ਸਾਡਾ ਅਦਾਰਾ ਵੀ ਹੈ। ਕਈ ਦਿਨ ਹੋ ਗਏ ਨੇ ਪੰਜਾਬ ਤੋਂ ਸਿਆਸਤਦਾਨ, ਆਮ ਆਵਾਮ ਅਤੇ ਕਿਸਾਨ ਸਰਕਾਰਾਂ ਦੀ ਆਲੋਚਨਾ ਕਰ ਰਹੇ ਨੇ। ਅੱਜ ਵੀ ਤਾਜ਼ਾ ਬਿਆਨ ਸਾਹਮਣੇ ਨਿਕਲ ਕੇ ਸਾਹਮਣੇ ਆ ਚੁੱਕੇ ਨੇ, ਜਿਸ ਦੇ ਵਿੱਚ ਸਖ਼ਤ ਸ਼ਬਦਾਂ 'ਚ ਨਿੰਦਾ ਕੀਤੀ ਗਈ ਹੈ। ਪਰ ਸ਼ਾਇਦ ਸਰਕਾਰਾਂ ਨਿੰਦਾ ਸੁਣਨ ਦੀ ਆਦੀ ਜਿਹੀ ਹੋ ਚੁੱਕੀ ਹੈ। ਲੋ, ਆਦੀ ਹੋਈ ਸਰਕਾਰਾਂ ਨੂੰ ਸੁਣਾ ਦਿੰਦੇ ਹਾਂ ਜੋ ਉਹ ਸ਼ਾਇਦ ਸੁਣਨਾ ਚਾਹੁੰਦੀ ਹੈ। ਦੇਖੋ ਜੀ, ਮੈਂ ਸਮਝਦਾ ਕਿ ਕਿਸੇ ਦੀ ਧੱਕੇ ਨਾਲ ਆਵਾਜ਼ ਦਬਾਉਣਾ ਇਹ ਬੇਹੱਦ ਮਾੜੀ ਗੱਲ ਹੈ। ਅਗਰ ਕੋਈ ਟੀਵੀ ਚੈਨਲ, ਅਗਰ ਕੋਈ ਹੋਰ ਵਿਅਕਤੀ ਸੱਚ ਦੀ ਆਵਾਜ਼ ਬੁਲੰਦ ਕਰਦਾ, ਉਹਦੇ ਖਿਲਾਫ਼ ਕਾਰਵਾਈ ਨਹੀਂ ਹੋਣੀ ਚਾਹੀਦੀ। ਹਾਂ, ਅਗਰ ਵਾਸਤਵ ਵਿੱਚ ਉਹਨੇ ਕੋਈ ਐਸੀ ਗੱਲ ਕੀਤੀ ਹੈ ਜਿਹੜੀ ਦੇਸ਼ ਦੇ ਵਿਰੋਧੀ ਹੈ ਜਾਂ ਸਮਾਜ ਵਿਰੋਧੀ ਹੈ, ਤਾਂ ਫਿਰ ਕਾਰਵਾਈ ਹੋਵੇ ਤਾਂ ਕੋਈ ਦਿੱਕਤ ਨਹੀਂ ਹੈ, ਲੇਕਿਨ ਨਜਾਇਜ਼ ਕਿਸੇ ਨਾਲ ਧੱਕਾ ਨਹੀਂ ਕਰਨਾ। ਗਲੋਬਲ ਪੰਜਾਬ ਟੀਵੀ ਦਾ ਪੇਜ ਜਿਹੜਾ ਬੰਦ ਕਰ ਦਿੱਤਾ ਗਿਆ, ਔਰ ਇੱਕ ਸਰਕਾਰ ਦੇ ਜਿਹੜੀ ਇੱਕ ਪੈਕਜਿੰਗ ਖਬਰ ਜਿਹੜੀ ਦਿਖਾਈ ਗਈ ਸੀ, ਤਾਂ ਕਿਸ ਤਰੀਕੇ ਦੇ ਨਾਲ ਦੇਖਿਆ ਜਾ ਰਿਹਾ ਕਿ? ਦੇਖੋ, ਜਿਹੜੀ ਆਮ ਆਦਮੀ ਦੀ ਸਰਕਾਰ ਆ ਪੰਜਾਬ ਦੇ ਵਿੱਚ, ਇਹ ਇੱਕ ਵੀ ਟੀਮ ਦਾ ਕੰਮ ਕਰ ਰਹੀ ਹੈ ਭਾਜਪਾ ਦਾ। ਜਿਸ ਤਰੀਕੇ ਨਾਲ ਉੱਥੇ ਤਾਨਾਸ਼ਾਹ ਦਾ ਰਾਜ ਹੈ, ਇਸੇ ਤਰ੍ਹਾਂ ਇਹ ਵੀ ਜਿਹੜੇ ਤਾਨਾਸ਼ਾਹ ਬਣ ਚੁੱਕੇ ਨੇ। ਔਰ ਜਿਹੜਾ ਮੀਡੀਆ, ਇਹ ਆਜ਼ਾਦ ਹੋਣਾ ਚਾਹੀਦਾ, ਪ੍ਰੈਸ ਦੀ ਆਜ਼ਾਦੀ ਜਿਹੜੀ ਹੈ ਇਹ ਬਹੁਤ ਜ਼ਰੂਰੀ ਹੈ। ਤੋ ਇਸ ਕਰਕੇ ਅਗਰ ਗਲੋਬਲ ਇੰਡੀਆ ਨੇ ਕੋਈ ਇਸ ਤਰ੍ਹਾਂ ਦੀ ਗਲੋਬਲ ਪੰਜਾਬ ਨੇ ਅਗਰ ਕੋਈ ਇਸ ਤਰ੍ਹਾਂ ਦੀ ਖਬਰ, ਕੋਈ ਜਿਹੜੀ ਕਿ ਇਹਨਾਂ ਨੂੰ ਇਹਨਾਂ ਦੇ ਹਜ਼ਮ ਨਹੀਂ ਸੀ ਹੋ ਰਹੀ, ਅਤੇ ਅਗਰ ਉਹ ਚਲਾ ਦਿੱਤੀ ਗਈ, ਤਾਂ ਇਹਦੇ 'ਚ ਕੋਈ ਹਰਜ ਨਹੀਂ। ਦੇਖੋ, ਸੁਪਰੀਮ ਕੋਰਟ ਨੇ ਵੀ ਇਸ ਦੇ ਲਈ ਝਾੜ ਪਾਈ ਹੈ ਕਿ ਇਹ ਜਿਹੜੀਆਂ ਮੀਡੀਆ ਨੂੰ ਹੱਕ ਹੈ ਕਿ ਉਹ ਜਿਹੜੀਆਂ ਵੀ ਸਮਾਜਿਕ ਕੋਈ ਤਰੁੱਟੀਆਂ ਨੇ, ਕੋਈ ਖਾਮੀਆਂ ਨੇ, ਕਿਤੇ ਨਾ ਕਿਤੇ ਕੋਈ ਜਾਤੀ ਹੋ ਰਹੀ ਹੈ, ਕਿਤੇ ਨਾ ਕੋਈ ਇਸ ਤਰ੍ਹਾਂ ਦੇ ਅਗਰ ਉਹ ਕੋਈ ਦਿਖਾਉਂਦੇ ਨੇ, ਤਾਂ ਉਹ ਸਰਕਾਰ ਉਹਨੂੰ ਉਹਦੇ 'ਤੇ ਕੋਈ ਐਕਸ਼ਨ ਨਹੀਂ ਲੈ ਸਕਦੀ, ਉਹਦੇ 'ਤੇ ਕੋਈ ਕਾਰਵਾਈ ਨਹੀਂ ਕਰ ਸਕਦੀ। ਪਰ ਅਗਰ ਗਲੋਬਲ ਪੰਜਾਬ ਦੇ ਉੱਤੇ ਆਮ ਆਦਮੀ ਦੀ ਸਰਕਾਰ ਨੇ ਇਸ ਤਰ੍ਹਾਂ ਦਾ ਕੋਈ ਐਕਸ਼ਨ ਕੀਤਾ, ਉਹ ਬੜਾ ਨਿੰਦਣੀ ਹੈ। ਔਰ ਆਜ਼ਾਦੀ ਜਿਹੜੀ ਹੈ ਪ੍ਰੈਸ ਦੀ, ਉਹਦੀ ਕਾਂਗਰਸ ਪਾਰਟੀ ਹਮੇਸ਼ਾ ਹਾਮੀ ਰਹੀ ਹੈ। ਆਉਣ ਵਾਲੇ ਸਮੇਂ 'ਚ ਅਗਰ ਲੋੜ ਪਈ ਤਾਂ ਕਾਂਗਰਸ ਪਾਰਟੀ ਇਹਦੇ ਲਈ ਵੀ ਸੰਘਰਸ਼ ਕਰੇਗੀ। ਗਲੋਬਲ ਪੰਜਾਬ ਟੀਵੀ ਨੂੰ ਯੂਟਿਊਬ ਤੋਂ ਬੰਦ ਕੀਤਾ ਗਿਆ, ਕਿਵੇਂ ਦੇਖਦੇ? ਦੇਖੋ ਜੀ, ਗਲੋਬਲ ਪੰਜਾਬ ਟੀਵੀ ਜਿਹੜਾ ਚੈਨਲ ਹੈ, ਇਸ ਨੂੰ ਬਹੁਤ ਮੰਦਭਾਗੀ ਘਟਨਾ ਹੈ ਅਤੇ ਜਿਹੜੇ ਸਰਕਾਰ ਵੱਲੋਂ ਦਬਾਇਆ ਜਾ ਰਿਹਾ ਹੈ, ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਵੀ ਜਿਹੜੇ ਪੰਜਾਬ ਦੇ ਕੋਨੇ ਕੋਨੇ ਤੱਕ ਆਵਾਜ਼ ਪਹੁੰਚਾਉਂਦੇ ਨੇ, ਉਹਨਾਂ ਚੈਨਲਾਂ ਨੂੰ ਦਬਾਇਆ ਜਾ ਰਿਹਾ ਹੈ ਵੀ ਉਹ ਜਿਹੜੀ ਪੰਜਾਬੀਅਤ ਦੀ ਜਿਹੜੀ ਆਵਾਜ਼ ਹੈ ਉਸ ਨੂੰ ਦਬਾਇਆ ਜਾਵੇ। ਸਾਡੀ ਸਰਕਾਰ ਅੱਗੇ ਬੇਨਤੀ ਹੈ, ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਜੇਕਰ ਇਹਨਾਂ ਦਾ ਜਿਹੜੇ ਚੈਨਲ ਗਲੋਬਲ ਪੰਜਾਬ ਟੀਵੀ ਚੈਨਲ ਆ, ਇਸ ਨੂੰ ਚਲਾਇਆ ਜਾਵੇ ਤੁਰੰਤ, ਅਤੇ ਜੇਕਰ ਇਹਨਾਂ ਦੇ ਨਾਲ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੁਝ ਵੀ ਸਰਕਾਰ ਕਰਦੀ ਹੈ ਤਾਂ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ, ਤੋ ਇਹਨਾਂ ਦੇ ਜਿਵੇਂ ਵੀ ਆਖਣਗੇ ਅਸੀਂ ਇਹਨਾਂ ਦੇ ਨਾਲ ਹਾਂ। ਜੋ ਸਿੰਘ ਸਾਹਿਬ ਹਰਪ੍ਰੀਤ ਸਿੰਘ ਅਕਾਲ ਤਖ਼ਤ ਜਥੇਦਾਰ ਸਾਹਿਬ ਨੇ, ਉਹਨਾਂ ਵੱਲੋਂ ਵੀ ਇਹਨਾਂ ਦੀ ਮੀਟਿੰਗ ਸੱਦੀ ਗਈ ਆ ਵੀ ਜਿਹੜੇ ਚੈਨਲ ਪੰਜਾਬ ਦੀ ਕਿਸਾਨੀ ਦੀ ਪੰਜਾਬੀਅਤ ਦੀ ਆਵਾਜ਼ ਚੁੱਕਦੇ ਆ ਉਹਨਾਂ ਨੂੰ ਚਲਾਇਆ ਜਾਵੇ, ਅਤੇ ਉਹਨਾਂ 'ਤੇ ਝੂਠੀਆਂ ਕਾਰਵਾਈਆਂ ਜਾਂ ਪ੍ਰਸ਼ਾਸਨ ਨੂੰ ਤੰਗ ਨਾ ਕਰੇ। ਸਾਡੀ ਇਹੋ ਬੇਨਤੀ ਹੈ ਸਰਕਾਰ ਨੂੰ ਵੀ ਇਹਨਾਂ ਤੋਂ ਬਾਜ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮੰਦਭਾਗੀ ਗੱਲ ਹੈ, ਗਲੋਬਲ ਪੰਜਾਬ ਟੀਵੀ ਜੋ ਪੰਜਾਬ ਦੇ ਹੱਕਾਂ ਦੀ, ਪੰਜਾਬ ਦੀ ਕਿਸਾਨੀ ਦੀ ਗੱਲ ਕਰਦਾ ਸੀ, ਹੋਰ ਗਰੀਬ ਮਜ਼ਦੂਰ ਦੀ ਗੱਲ ਕਰਦਾ ਸੀਗਾ ਜੀ, ਉਸ ਚੈਨਲ ਨੂੰ ਬੰਦ ਕਰਕੇ ਸਰਕਾਰ ਨੇ ਬੜਾ ਮੰਦਭਾਗਾ ਫੈਸਲਾ ਲਿਆ ਹੈ। ਅਸੀਂ ਸਰਕਾਰ ਨੂੰ ਕਹਾਂਗੇ ਕਿਵੇਂ ਗਲੋਬਲ ਪੰਜਾਬ ਟੀਵੀ ਆ ਜਾਂ ਹੋਰ ਟੀਵੀ ਕਿਹੜੇ ਪੰਜਾਬ ਦੀ, ਉਹਨਾਂ ਨੂੰ ਤੁਰੰਤ ਚਾਲੂ ਕੀਤਾ ਜਾਵੇ, ਅਤੇ ਨਹੀਂ ਤਾਂ
ਜੋ ਵੀ ਅਸੀਂ ਇਹਨਾਂ ਦੇ ਖਿਲਾਫ ਵੀ ਅਸੀਂ ਬਾਕੀ ਮੋਰਚੇ ਲਾਉਣੇ ਕਿੱਥੇ ਆਵਾਜ਼ ਉਠਾਉਣੇ ਆ ਵੀ ਇਸ 'ਤੇ ਵੀ ਆਵਾਜ਼ ਉਠਾਵਾਂਗੇ। ਅੱਜ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਨੇ ਦਮਦਮ ਸਾਹਿਬ ਮੀਟਿੰਗ ਸੱਦੀ ਆ ਵੀ ਕਿਹੜੇ ਪੰਜਾਬ ਦੀ ਗੱਲ ਕਰਦੇ ਚੈਨਲ ਬੰਦ ਕੀਤੇ ਨੇ ਉਹਨਾਂ ਦੇ ਅਤੇ ਕਿਹੜੇ ਸਰਕਾਰ ਦੀ ਬੋਲੀ ਬੋਲਦੇ ਉਹਨਾਂ ਦੇ ਕਾਰਵਾਈ ਕਰਾਉਣ ਦੀ ਅੱਜ ਗੱਲ ਹੋ ਰਹੀ ਆ। ਪਰ ਅਸੀਂ ਵੀ ਗਲੋਬਲ ਪੰਜਾਬ ਟੀਵੀ ਦੇ ਹੱਕ 'ਚ ਬੋਲਦੇ ਹਾਂ ਕਿ ਕਿਹੜਾ ਹਮੇਸ਼ਾ ਹੀ ਗਰੀਬ ਦੇ ਮਜ਼ਦੂਰ ਦੀ ਔਰ ਸਿੱਖ ਦੀ ਉਸ ਕੌਮ ਦੀ ਗੱਲ ਕਰਦਾ ਹੈ ਉਹ ਬੰਦ ਕੀਤਾ ਗਿਆ ਉਹਨੂੰ ਤੁਰੰਤ ਚਾਲੂ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਸਤੋ ਪਿਛਲੇ ਕੁਝ ਦਿਨਾਂ ਤੋਂ ਦੇਖਦੇ ਆ ਰਹੇ ਹਾਂ ਕਿ ਪੰਜਾਬ ਦੀ ਮੌਜੂਦਾ ਸਰਕਾਰ ਅਤੇ ਕੇਂਦਰ ਸਰਕਾਰ ਦੋਨੋਂ ਮਿਲ ਕੇ ਪੰਜਾਬ ਦੀ ਆਵਾਜ਼ ਨੂੰ ਦਬਾਉਣ ਵਾਸਤੇ ਖਾਸ ਕਰਕੇ ਮੀਡੀਆ ਦੇ ਉੱਤੇ ਬੜੀ ਵੱਡੀ ਕਾਰਵਾਈ ਕਰ ਰਹੀਆਂ ਨੇ ਔਰ ਮੀਡੀਆ ਦੇ ਜਿਹੜੇ ਚੈਨਲ ਸਾਡੇ ਜਿਹੜੀ ਪੰਜਾਬ ਪੰਜਾਬੀਆਂ ਦੀ ਆਵਾਜ਼ ਨੂੰ ਬੁਲੰਦ ਕਰਦੇ ਆ ਉਹਨਾਂ 'ਤੇ ਬੈਨ ਲਾਇਆ ਜਾ ਰਿਹਾ, ਉਹਨਾਂ 'ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ। ਇਸੇ ਤਰ੍ਹਾਂ ਹੀ ਪੰਜਾਬੀਆਂ ਦਾ ਇੱਕ ਹਰਮਨ ਪਿਆਰਾ ਚੈਨਲ ਹੈ ਗਲੋਬਲ ਪੰਜਾਬ ਟੀਵੀ, ਜਿਹਨੇ ਕਿ ਹਮੇਸ਼ਾ ਪੰਜਾਬ ਪੰਜਾਬੀਅਤ ਅਤੇ ਕਿਸਾਨੀ ਦੇ ਮੁੱਦੇ ਹੋਏ ਹੋਰ ਸਮਾਜ ਦੇ ਅਨੇਕਾਂ ਮੁੱਦੇ ਆ ਜਿਨ੍ਹਾਂ ਨੂੰ ਪ੍ਰਫੁੱਲਿਤ ਕਰਕੇ ਇਹਨਾਂ ਸਰਕਾਰਾਂ ਨੂੰ ਉਹਨਾਂ ਮੁੱਦਿਆਂ ਵੱਲ ਧਿਆਨ ਦਵਾਇਆ। ਪਰ ਇਹ ਉਹ ਜਿਵੇਂ ਕਿਸਾਨੀ ਦਾ ਮੁੱਦਾ ਸਭ ਤੋਂ ਵੱਡਾ ਮੁੱਦਾ ਸੀ ਉਹ ਪਿਛਲੇ ਸਾਲ ਦੇ ਵਿੱਚ ਕਿਸਾਨੀ ਸੰਘਰਸ਼ ਚੱਲਿਆ ਉਹਦੇ 'ਚ ਇਹ ਚੈਨਲ ਨੇ ਬੜਾ ਵੱਡਾ ਰੋਲ ਅਦਾ ਕੀਤਾ। ਪਰ ਮੌਜੂਦਾ ਸਰਕਾਰ ਇਹ ਨਹੀਂ ਚਾਹੁੰਦੀ ਕਿ ਜਿਹੜੀ ਲੋਕਾਂ ਦੀ ਥੱਲੀ ਆਵਾਜ਼ ਹੈ ਇੱਕ ਥਾਂ ਦੀ ਆਵਾਜ਼ ਦੂਜੀ ਥਾਂ 'ਤੇ ਕਿਤੇ ਪਹੁੰਚ ਸਕੇ। ਇਸ ਕਰਕੇ ਇਹ ਅੱਜ ਜਿਹੜਾ ਇਹਨਾਂ ਨੇ ਪਤਾ ਲੱਗਾ ਕਿ ਪੰਜਾਬ ਗਲੋਬਲ ਟੀਵੀ ਦੇ ਉੱਤੇ ਕੋਈ ਕਾਰਵਾਈ ਕੀਤੀ ਹੈ, ਜਿਹਦੀ ਮੈਂ ਸਿੱਖ ਸਟੂਡੈਂਟ ਫੈਡਰੇਸ਼ਨ ਗਰੇਵਾਲ ਦਾ ਮਾਣਾ ਜਿਹਾ ਅਰਦਾਸ ਹੋਣ ਦੇ ਨਾਂ ਉੱਤੇ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਅਤੇ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਇਹ ਸਾਡੇ ਲੋਕਤੰਤਰ ਦਾ ਚੌਥਾ ਪਾਵ ਹੈ, ਚੌਥਾ ਥੰਮ ਹੈ, ਜਿਨ੍ਹਾਂ ਨੂੰ ਤੁਸੀਂ ਦਬਾਉਣ ਤੁਰ ਪਏ ਹੋ। ਆਉਣ ਵਾਲਾ ਸਮਾਂ ਇਹੋ ਜਿਹਾ ਹੋਵੇਗਾ, ਇਸ ਮੀਡੀਆ ਸਿਰ 'ਤੇ ਤੁਸੀਂ ਸਰਕਾਰਾਂ ਬਣਾਈਆਂ ਨੇ, ਪਰ ਜੇ ਮੀਡੀਆ ਨੂੰ ਤੁਸੀਂ ਦਬਾਉਣ ਤੁਰ ਪਏ ਤਾਂ ਕੋਈ ਤੁਹਾਡੇ ਵਾਸਤੇ ਕੋਈ ਸੁਖਾਵਾਂ ਮਾਹੌਲ ਨਹੀਂ ਹੈਗਾ। ਇਸੇ ਕਰਕੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਹੋਣਾ ਨੇ ਇੱਕ ਮੀਟਿੰਗ ਜਿਹੜੀ 7 ਤਰੀਕ ਦੀ ਹੈ ਉਹ ਤਲਵੰਡੀ ਸਾਬੋ ਵਿਖੇ ਚੋਣਵੇਂ ਪੱਤਰਕਾਰਾਂ ਦੀ, ਜਿਹੜੇ ਸਿੱਖ ਪੱਤਰਕਾਰ ਨੇ ਉਹਨਾਂ ਦੀ ਬੁਲਾਈ ਹੈ, ਸਿੱਖ ਬੁੱਧੀਜੀਵੀਆਂ ਦੀ ਬੁਲਾਈ ਹੈ, ਤਾਂ ਜੋ ਜਿਹੜੀ ਇਹ ਆਵਾਜ਼ ਨੂੰ ਪੰਜਾਬ ਪੰਜਾਬੀਆਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਉਹਦੇ ਵਾਸਤੇ ਕੋਈ ਅਗਲੀ ਰਣਨੀਤੀ ਤਿਆਰ ਕੀਤੀ ਜਾਵੇ। ਸੋ ਮੈਂ ਫਿਰ ਦੁਬਾਰਾ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਨਾ ਗਲੋਬਲ ਪੰਜਾਬ ਟੀਵੀ 'ਤੇ ਜੋ ਵੀ ਕਾਰਵਾਈ ਹੋਈ ਹੈ, ਸਰਕਾਰ ਨੂੰ ਚਾਹੀਦਾ ਕਿ ਉਹ ਪਾਬੰਦੀ ਤੁਰੰਤ ਹਟਾਵੇ, ਤੁਰੰਤ ਉਸ ਕਾਰਵਾਈ ਨੂੰ ਕੈਂਸਲ ਕਰੇ ਤਾਂ ਜੋ ਇਹ ਗਲੋਬਲ ਪੰਜਾਬ ਟੀਵੀ ਜਿਹੜਾ ਲੋਕਾਂ ਦੀ ਆਵਾਜ਼, ਸਮਾਜ ਦੀ ਆਵਾਜ਼ ਹੋਰ ਬੁਲੰਦ ਕਰ ਸਕੇ, ਜਿਹੜੀਆਂ ਸਰਕਾਰ ਦੀਆਂ ਉਣਤਾਈਆਂ ਨੇ ਉਹਨਾਂ ਨੂੰ ਲੋਕਾਂ ਤੱਕ ਲੈ ਕੇ ਜਾ ਸਕੇ, ਤਾਂ ਜੋ ਉਗਣੀ ਅਤੇ ਸੁੱਤੀਆਂ ਸਰਕਾਰਾਂ ਦੀ ਜਿਹੜੀ ਜਾਗ ਹੈ ਉਹ ਖੁੱਲ੍ਹ ਸਕੇ। ਦੁਬਾਰਾ ਮੈਂ ਸ਼ਬਦਾਂ 'ਚ ਫਿਰ ਨਿਖੇਧੀ ਕਰਦਾ ਜੀ। ਲਾਰੈਂਸ ਬਿਸ਼ਨੋਈ ਦੀ ਜੇਲ੍ਹ ਤੋਂ ਇੰਟਰਵਿਊ ਵਾਲੇ ਦਾਅਵੇ ਨੇ ਪੰਜਾਬ ਹੀ ਨਹੀਂ ਸਗੋਂ ਦੇਸ਼ ਦੇ ਤੰਤਰ ਤੱਕ ਨੂੰ ਹਿਲਾ ਕੇ ਰੱਖ ਦਿੱਤਾ ਸੀ। ਇਸ ਮਸਲੇ 'ਤੇ ਪੰਜਾਬ ਦੇ DGP ਵੀ ਮੀਡੀਆ ਦੇ ਸਾਹਮਣੇ ਆਏ ਸਨ, ਪਰ ਜੋ ਹੁਣ ਮਸਲਾ ਅਸੀਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਉਹ ਮਸਲਾ ਨਵਾਂ ਨਹੀਂ। ਲਗਭਗ ਨਿਤ ਨਵੇਂ ਦਿਨ ਅਜਿਹੀਆਂ ਕਹਾਣੀਆਂ ਬਣਦੀਆਂ ਆ ਰਹੀਆਂ ਨੇ। ਅਜਿਹੇ ਮਸਲੇ 'ਤੇ DGP ਅਤੇ ਸਰਕਾਰ ਘੱਟ ਹੀ ਮੀਡੀਆ ਦੇ ਸਾਹਮਣੇ ਆਉਂਦੇ ਨੇ। ਹਾਂ, ਕੁਝ ਸਰਕਾਰੀ ਦਫ਼ਤਰ ਤੋਂ ਸਰਕਾਰੀ ਅਫਸਰ ਜੋ ਜ਼ਰੂਰ ਸਾਹਮਣੇ ਆਉਂਦੇ ਨੇ, ਪਰ ਅੱਜ ਜੋ ਰਿਪੋਰਟ ਅਸੀਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਉਹ ਵਿਵਸਥਾ 'ਤੇ ਇੱਕ ਪ੍ਰਸ਼ਨ ਚਿੰਨ੍ਹ ਜਿਹਾ ਲੱਗ ਗਿਆ ਹੈ। ਕਿਵੇਂ ਜੇਲ੍ਹਾਂ 'ਚ ਚੱਲ ਰਹੇ ਇਹ ਖੇਲ ਰੁਕਦੇ ਨਹੀਂ? ਜੀ ਹਾਂ, ਵਿਖਾਉਂਦੇ ਇੱਕ ਰਿਪੋਰਟ। ਸੱਤਾ ਤੋਂ ਬਾਅਦ ਜਦੋਂ ਮਾਨ ਸਾਹਿਬ ਸਨ ਉਦੋਂ ਸਵਾਲਾਂ ਦੀਆਂ ਝੜੀਆਂ ਰੋਜ਼ਾਨਾ ਲੱਗਦੀਆਂ ਸਨ। ਲੋਕੀ ਮਜ਼ੇ ਵੀ ਲੈਂਦੇ ਸਨ ਟਕਾ ਕੇ, ਕਿਉਂਕਿ ਟਿਊਨ ਅਤੇ ਟੋਨ ਦੋਵੇਂ ਕਮਾਲ ਦੀਆਂ ਸਨ। ਉਦੋਂ ਜੱਚਦੀਆਂ ਸਨ, ਅੱਜ ਮਾਨ ਸਾਹਿਬ ਮੀਡੀਆ ਸਾਹਮਣੇ ਆਉਂਦੇ ਨੇ ਪਰ ਕਿਤੇ ਕਿਤੇ, ਇੰਟਰਵਿਊ ਦਿੰਦੇ ਨੇ ਪਰ ਕਿਤੇ ਕਿਤੇ, ਅਤੇ ਲੋਕਾਂ ਦੇ ਫੋਨ ਵੀ ਚੁੱਕਦੇ ਨੇ ਪਰ ਕਿਤੇ ਕਿਤੇ। ਇਸ ਕਿਤੇ ਕਿਤੇ ਤੋਂ ਉਲਟ ਰੋਜ਼ਾਨਾ ਜੋ ਖਬਰਾਂ ਫੋਨ ਚੁੱਕਣ ਦੀਆਂ ਜੇਲ੍ਹਾਂ ਤੋਂ ਆਉਂਦੀਆਂ ਨੇ ਉਹ ਸੱਤਾ 'ਚ ਬੈਠੇ ਮਾਨ ਸਾਹਿਬ ਦੀ ਟਿਊਨ ਅਤੇ ਟੋਨ ਦੋਵੇਂ ਕਮਾਲ ਦੀਆਂ ਨਹੀਂ ਬਣਾ ਰਹੇ ਪਹਿਲਾਂ ਵਾਂਗੂ। ਅੱਜ ਟਿਊਨ ਅਤੇ ਟੋਨ ਵਿਰੋਧੀਆਂ ਦੀ ਕਮਾਲ ਦੀਆਂ ਹੋਈਆਂ ਪਈਆਂ ਨੇ। ਕਿਵੇਂ ਉਹ ਐਵੇਂ ਕਿ ਜੇਲ੍ਹਾਂ, ਖੈਰ ਛੱਡੋ, ਤੁਸੀਂ ਆ ਸੁਣੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਫਤਿਹ ਬੁਲਾਉਂਦੇ ਆ। ਜੇਲ੍ਹ 'ਚ ਬੰਦ ਕੈਦੀਆਂ ਨੇ ਗੁਰੂ ਦੀ ਫਤਿਹ ਬੁਲਾ ਵੱਡੇ ਦਾਅਵੇ ਕਰ ਛੱਡੇ। ਦਰਜਾ ਤੋਂ ਇੱਕ ਘੱਟ ਕੈਦੀ ਹੁਣ ਜੋ ਬੋਲਣ ਜਾ ਰਹੇ ਨੇ ਉਹ ਆਪਣੇ ਆਪ 'ਚ ਪਟਾਕੇ ਆ ਸਰਕਾਰ 'ਤੇ ਸਵਾਲ ਚੁੱਕਣ ਦੇ ਲਈ। ਖੈਰ, ਯਾਦ ਹੋਣਾ ਪਿਛਲੇ ਦਿਨੀ ਖਬਰ ਆਈ ਸੀ ਕਿ ਮਾਨ ਸਾਹਿਬ ਨੇ ADGP ਜੇਲ੍ਹ ਸਾਹਿਬ ਨੂੰ ਬਦਲ ਦਿੱਤਾ। ਖਬਰਾਂ ਛੁੱਪੀਆਂ ਕਿ ਲਾਰੈਂਸ ਦੇ ਨਾਲ ਪੱਤਰਕਾਰ ਦੀ ਇੰਟਰਵਿਊ ਨੇ ADGP ਬਦਲਵਾ ਦਿੱਤਾ, ਪਰ ਹੁਣ ਜੋ ਇੱਕ ਘੱਟ ਦਰਜਨ ਬੰਦੇ ਭਾਵ ਕੈਦੀ ਬੋਲਣ ਜਾ ਰਹੇ ਨੇ ਉਸ ਦੇ ਨਾਲ ਕੌਣ ਬਦਲੂ, ਇਹ ਤਾਂ ਮਾਨ ਸਾਹਿਬ ਜਾਂ ਨਵੇਂ ADGP ਹੀ ਦੱਸ ਸਕਦੇ ਨੇ। ਖੈਰ, ਹਾਈ ਸਿਕਿਉਰਿਟੀ ਜੇਲ੍ਹ ਦਾ ਹਾਲ ਸੁਣਾਉਂਦੇ ਹਾਂ। ਜੋ ਕੁਛ ਬਾਹਰ ਸਰਕਾਰਾਂ ਜਾਂ ਪ੍ਰਸ਼ਾਸਨ ਦਿਖਾਉਂਦਾ ਪਿਆ ਉਹ ਸਭ ਫੋਕੇ ਫੈਂਟਰ ਆ ਇਹਨਾਂ ਦੇ, ਇੱਥੇ ਸਭ ਕੁਛ ਹੀ ਚੱਲਦਾ, ਉਹਦੇ ਅਸੀਂ ਸਾਰੇ ਗਵਾਹ ਹਾਂ। ਇਹ ਦਰਅਸਲ ਜਿਸ ਚੀਜ਼ ਦੇ ਗਵਾਹ ਨੇ ਉਹ ਆਇਆ
जेलों च फोन एक ना अद्धा तीन तीन सरकार का दावा कि जेलों से चिड़ी नहीं पर मार सकती बिल्कुल सही गल क्योंकि फोनों नू पर तो लगे ही नहीं होंगे सरकार का दावा कि जेलों च वाली सख्ती आ वाकई सख्ती दिखती है कैदी जेल च फोन दिखा रहे ने वीडियो बना रहे ने वीडियो वायरल कर रहे ने सख्ती तो आप ही आ सरकार का दावा कि कम बोलता जी जनाब वेखदा तो सुनता कम बोलता पर यह जनाब हुण जो बोलन जा रहे ने वह भी सुन लेंगे आ ਜਿਹੜੇ 12 ਕੈਦੀ ਜਿਹੜੇ ਹੈਗੇ ਆ ਜੇਲ੍ਹ ਦਾ ਮਾਹੌਲ ਖਰਾਬ ਕਰ ਰਹੇ ਜਿਹੜੇ ਵੱਖ ਵੱਖ ਜੇਲ੍ਹਾਂ ਤੋਂ ਆਏ ਹੋਏ ਆ ਇਹ ਜਿਹੜਾ ਲੜਾਈ ਕਰ ਭੈੜਾ ਕਰਨ ਦੇ ਆਦੀ ਹੈਗੇ ਆ ਇਸ ਕਰਕੇ 25 ਕੰਟਰੀ ਨੂੰ ਇਹਨਾਂ ਨੂੰ 25 ਮਾਰਚ ਨੂੰ ਇਹਨਾਂ ਨੂੰ ਜਿਹੜੀ ਡਾਇਰ ਚੇਂਜ ਕਰ ਰਹੀ 6 ਕੈਦੀਆਂ ਦੀ ਅਤੇ ਇਹਨਾਂ ਨੇ ਇਹਦਾ ਵਿਰੋਧ ਕੀਤਾ ਸਾਡੀ ਜਿਹੜੀ ਸਾਡੇ ਮੁਤਾਬਕ ਜਿਹੜੇ ਜੇਲ੍ਹ ਪ੍ਰਸ਼ਾਸਨ ਕੰਮ ਕਰਿਆ ਅਤੇ ਇਹਨਾਂ ਨੂੰ ਭੁੱਖ ਹੜਤਾਲ ਕਰਨ ਦੀ ਧਮਕੀ ਦਿੱਤੀ ਇਹਨਾਂ ਨੂੰ ਵੀ ਅਸੀਂ ਵੀ ਭੁੱਖ ਹੜਤਾਲ ਕਰਾਂਗੇ ਅਤੇ ਇਹਨਾਂ ਨਾਲ ਹਫ਼ਤਾਬਾਈ ਹੋਣ ਦੀ ਵੀ ਕੋਸ਼ਿਸ਼ ਕੀਤੀ ਜਿਸ ਸੰਬੰਧੀ ਇਹਨਾਂ ਨੇ ਜਗਾਸਾਂ ਨੂੰ ਪੱਤਰ ਵੀ ਲਿਖਿਆ ਸੀਗਾ ਬਾਅਦ 'ਚ ਇਹਨਾਂ ਨੂੰ ਪਤਾ ਲੱਗਿਆ ਜੀ ਹਵਾਲਾ 'ਤੇ ਇਹਨਾਂ ਕਹਿੰਦੇ ਸਾਨੂੰ ਦੱਸਿਆ ਵੀ ਇਹਨਾਂ ਨੇ ਬਾਹਰੋਂ ਕੋਈ ਫੋਨ ਮੰਗਾ ਕੇ ਤੁਸੀਂ ਇਹਨਾਂ ਨੂੰ ਮਤਲਬ ਫੋਨ ਮੰਗਾ ਕੇ ਬਾਹਰੋਂ ਇੱਕ ਵੀਡੀਓ ਬਣਾਈ ਹੈ ਜਿਹਦੇ ਵਿੱਚ ਜੇਲ੍ਹ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਦੀ ਗੁਲਾਮੀ ਕੀਤੀ ਗਈ सरकार कहती साडा काम बोलता तो इंस्पैक्टर साहब के मुताबिक 12 कैदियों का काम बोलता कहते कैदी जेल च माहौल खराब कर रहे हैं हुण सरकार की मनी है कि इंस्पैक्टर साहब की खैर साहब कहते बाहरों फोन मंगवा के जेल प्रशासन से सरकार की बदनामी की जा रही है सद के जाइए जेल प्रशासन से इंस्पैक्टर साहब के इस बयान की कैदी जेल च बैठे बाहरों फोन मंगवा रहे हैं साहब ने यह नहीं दसिया कि फोन कोरियर राही आए या फोन में खंभ लग गए या फिर अंदर ही कालिया भेडा ने जिन्हें सरकारी तनखावों के नाल नाल उपरी कमाई का जरिया लभ लिया बहरहाल वीडियो वायरल होने तो बाद इन्हां 11 नहीं 12 कैदियों के मापे डरे हुए ने सानूं पता लगे वीडियो वायरल हो गया भी उतो सुण असीं देख के परेशान हो रहे हां भी साडे बच्चों के कुटमार पै रही है नशे किसी भी नशा बिच उत्थे भी मैं तो उन्हां दी जेल शिफ्ट की जाए भी भगवंत सिंह मानवीर नूं ਸਾਡੀ ਬੇਨਤੀ ਹੈ ਵੀ ਨਾਲੇ ਜਿਹੜਾ ਵੀ ਹੋਰ ਸਿਫਤ ਕੀਤੀ ਜਾਵੇ ਕਿਤੇ ਕੀਤੇ ਜਾਣ ਉਹ ਸਾਡੇ ਬੱਚਿਆਂ ਦੀ ਜਿਹੜੀ ਵਰਤੋਂ ਵੀਡੀਓ ਆਈ ਹੈ ਉਹਨੂੰ ਦੇਖ ਕੇ ਸਾਨੂੰ ਜ਼ਿਆਦਾ ਘਬਰਾਹਟ ਹੋ ਗਿਆ ਦੇਖੋ ਜੀ ਸਾਡੀ ਇਹੀ ਮੰਗ ਹੈ ਵੀ ਸਾਡੇ ਬੱਚਿਆਂ ਦਾ ਉੱਥੋਂ ਚਲਾਨ ਫੇਸ ਪੈਣਾ ਚਾਹੀਦਾ ਹੈ ਸੋ ਮਾਰਕੁੱਟ ਅਤੇ ਨਸ਼ੇ ਵੇਚਣ ਦੇ ਲਈ ਮਜਬੂਰ ਕਰਨ ਵਾਲੇ ਇਲਜ਼ਾਮਾਂ 'ਚ ਕਿੰਨੀ ਸੱਚਾਈ ਹੈ ਇਹ ਤਾਂ ਜਾਂਚ ਦਾ ਵਿਸ਼ਾ ਹੈ ਪਰ ਜੇਲ੍ਹ 'ਚੋਂ ਜੋ ਇਹ ਕੰਮ ਨਿਕਲ ਕੇ ਸਾਹਮਣੇ ਆਇਆ ਤੇ ਬੋਲ ਰਿਹਾ ਹੈ ਇਹ ਜੱਜ ਦਾ ਨਹੀਂ ਇਹ ਥੱਪ ਦਾ ਨਹੀਂ ਬਠਿੰਡਾ ਤੋਂ ਅਮਨ ਸਿੰਘ ਦੀ ਰਿਪੋਰਟ पिछले दिन पंजाब च गैंगस्टर नूं लै के जो हालात बने उस तो असी सब वाकिफ हाँ फिरौतियां मंगण दीआं जो कहानियां सब दे सामने आईआं उस नूं इनकारिया नहीं जा सकता पंजाब दे कई व्यापारी कई सिंगर डरे हुए सन कि गैंगस्टर धमकियां दे रहे ने फिरौतियां मंग रहे ने पुलिस नूं शिकायतां भी होईआं अते कारवाईआं वाले बयान भी निकल के सामने आए सन पर इसका सिट्टा दरअसल निकलिया कि गैंगस्टरां ने धमकियां देनियां बंद कर दित्तियां पुलिस ने सारे गैंगस्टरां नूं जेलां च डक दित्ता या गैंगस्टरां ने देश छड्ड दित्ता ਬਹਰਾਲ ਇਹ ਅਜਿਹੇ ਸਵਾਲ ਨੇ ਜਿਸ ਦਾ ਜਵਾਬ ਜਾਂ ਤਾਂ ਗੈਂਗਸਟਰ ਦੇ ਸਕਦੇ ਨੇ ਅਤੇ ਜਾਂ ਪੰਜਾਬ 'ਚ ਕੰਮ ਬੋਲਦਾ ਵਾਲੀ ਸਰਕਾਰ ਪਰ ਹੁਣ ਜਿਸ ਸ਼ਖਸ ਨੂੰ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਤੁਸੀਂ ਸੋਚ ਕੇ ਵੀ ਹੈਰਾਨ ਹੋ ਜਾਵੋਗੇ ਕਿ ਇਸ ਸ਼ਖਸ ਨੂੰ ਵੀ ਕੋਈ ਧਮਕੀ ਦੇ ਸਕਦਾ ਹੈ ਇੰਨਾ ਨਹੀਂ ਇਹ ਸ਼ਖਸ ਆਖ ਰਿਹਾ ਕਿ ਧਮਕੀ ਵੀ ਮਿਲੀ ਅਤੇ DGP ਤੱਕ ਪਹੁੰਚ ਵੀ ਕੀਤੀ ਪਰ ਪਰਨਾਲਾ ਉੱਥੇ ਦਾ ਉੱਥੇ ਮੈਨੂੰ ਆਪ ਕਈ ਇਹੋ ਜਿਹੀਆਂ ਥ੍ਰੈਟਨਿੰਗ ਕਾਲਸ ਆਈਆਂ ਜਿਹੜਾ ਮੈਂ DGP ਸਾਹਿਬ ਦੇ ਨੋਟਿਸ 'ਚ ਟਾਈਮ ਟੂ ਟਾਈਮ ਲਿਆਉਂਦਾ ਰਿਹਾ ਐਂਡ ਹੀ ਹੈਜ਼ ਨੋ ਆਨਸਰ ਔਰ ਅਖੀਰ 'ਚ ਮੈਨੂੰ ਉਹਨਾਂ ਨੂੰ ਕਿਹੜਾ ਪਿਆ ਮੈਂ ਕਿਹਾ ਜਦ ਕੋਈ ਹਾਦਸਾ ਵਾਪਰ ਜੂ ਤਾਂ ਫਿਰ ਤੁਸੀਂ ਆ ਕੇ ਸਾਡੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਕੇ ਜਾਓ ਕੋਈ ਹੈ ਹੀ ਨਹੀਂ ਇੱਥੇ ਵਨ ਵੇ ਟਿਕਟ ਜੋ ਮਰਜ਼ੀ ਇਹਨਾਂ ਨੂੰ ਬੋਲੀ ਜਾਓ ਕਰੀ ਜਾਓ ਮਤਲਬ ਹੁਣ ਤਾਂ ਆਪ ਇੱਥੇ ਤਾਂ ਉਹ ਹਾਲਾਤ ਬਣੇ ਆਪ ਦੀ ਸਵਾਰੀ ਵੀ ਆਪ ਕਿਵੇਂ ਆ ਰਹੇ ਤੂੰ ਜਦੋਂ ਗੈਂਗਸਟਰਾਂ ਦੇ ਲਾਰੈਂਸ ਕ੍ਰਿਸ਼ਨੋਈ ਵਰਗਿਆਂ ਦੇ ਇੰਟਰਵਿਊ ਹੋ ਜਾਣ ਜੇਲ੍ਹਾਂ ਤੋਂ ਜਦੋਂ ਜੇਲ੍ਹਾਂ ਤੋਂ ਜਿਹੜਾ ਕਹਿ ਰਿਹਾ ਹਾਈ ਸਿਕਿਉਰਿਟੀ ਜੇਲ੍ਹ ਆ ਉੱਥੋਂ ਮੋਬਾਈਲ ਫੋਨ ਦੀ ਨਮਾਇਸ਼ ਲੱਗ ਜਾਏ ਇੰਨੀ ਤਾਂ ਸ਼ਾਇਦ ਦੁਕਾਨ 'ਚ ਨਹੀਂ ਲੱਭਦੇ ਜਿੰਨੇ ਉਹਨਾਂ ਨੇ ਵਿਖਾ ਦਿੱਤੇ ਇਕੱਠੇ ਸਰਕਾਰ ਵੱਲੋਂ ਪੰਜਾਬ 'ਚ ਨਸ਼ਾ ਖਤਮ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ ਜਦੋਂ ਦਾਅਵੇ ਤੇ ਵਾਅਦਿਆਂ ਤੇ ਖਰਾ ਨਾ ਉਤਰੇ ਸਰਕਾਰ ਤਾਂ ਲੋਕਾਂ ਨੇ ਸਰਕਾਰ ਨੂੰ ਘੇਰਨਾ ਹੀ ਹੈ ਅੰਮ੍ਰਿਤਸਰ 'ਚ ਚੱਲਦੇ ਪ੍ਰੋਗਰਾਮ 'ਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਵਿਰੋਧ ਕੀਤਾ ਗਿਆ ਡਟ ਕੇ ਮੰਤਰੀ ਦਾ ਵਿਰੋਧ ਇੱਕ ਕਿਸਾਨ ਤੇ ਇੱਕ ਆਮ ਆਦਮੀ ਦੇ ਵੱਲੋਂ ਕੀਤਾ ਗਿਆ ਕਿਸਾਨ ਨੇ ਪੰਜਾਬ 'ਚ ਨਸ਼ੇ ਦੇ ਮੁੱਦੇ ਨੂੰ ਲੈ ਕੇ ਸਰਕਾਰ ਨੂੰ ਘੇਰਿਆ ਜਸਵੰਤ ਸਿੰਘ ਤਲਖ ਤੇਵਰ ਲਹਿਜ਼ੇ 'ਚ ਉਹਨਾਂ ਕਿਹਾ ਕਿ ਜਿੰਨੀ ਦੇਰ ਪੰਜਾਬ 'ਚ ਬੀੜੀ ਸਿਗਰਟ ਦਾ ਧੂੰਆਂ ਬੰਦ ਨਹੀਂ ਹੋਵੇਗਾ ਉਹਨਾਂ ਚਿਰ ਪੰਜਾਬ ਦੇ ਕਿਸਾਨ ਫਸਲਾਂ ਦੀ ਨਾੜ ਫੂਕਦੇ ਰਹਿਣਗੇ ਮੰਤਰੀ ਮੋਰੇ ਸਿੱਧਾ ਸਵਾਲ ਦਾਗ ਦਿੱਤਾ ਗਿਆ ਕਿ ਦਿੱਲੀ ਤੋਂ ਤਿਆਰ ਬੀੜੀ ਆਖਿਰ ਪੰਜਾਬ 'ਚ ਕਿਉਂ ਫੂਕੀ ਜਾਂਦੀ ਹੈ ਦੱਸੇ ਸਰਕਾਰ ਦਰਅਸਲ ਕਿਸਾਨ ਜਸਵੰਤ ਸਿੰਘ ਕੈਬਨਿਟ ਮੰਤਰੀ ਦੇ ਨਾਲ ਗੱਲਬਾਤ ਕਰਨਾ ਚਾਹੁੰਦੇ ਸਨ ਪਰ ਜਦੋਂ ਮੁਲਾਕਾਤ ਦਾ ਸਮਾਂ ਨਾ ਦਿੱਤਾ ਗਿਆ ਤਾਂ ਵਿਰੋਧ ਕਰਨਾ ਤਾਂ ਬਣਦਾ ਹੀ ਸੀਗਾ ਉਹਨਾਂ ਇਲਜ਼ਾਮ ਲਾਇਆ ਕਿ ਲੋਕਾਂ ਦੀ ਚੁਣੀ ਸਰਕਾਰ ਅੱਜ ਟਾਲਾ ਕਿਉਂ ਵੱਟ ਰਹੀ ਹੈ
आखिर क्यों ना पूछे जाने वाले सवाल सरकार तो। जी हाँ, जे आम आदमी की सरकार है तो आम आदमी सवाल क्यों नहीं पूछ सकता। होर भी कुछ बोलिया किसान ने, वह भी तुम्हें सुनाते हैं, पर सरकार ने सुनिया या नहीं सुनिया ये तो उ जाने। दो सरकार आईया, उन्होंने कोई चाहिए काम नहीं किया। भगवंत मान की आदमी सरकार आई, असी वध चढ़ के सर असी आख्या साड़ी गल सुन गए, पर अपनी गल सानू सुन की बजाय आप गल सुना के चल जाते। जे किसानों की समस्या मसले आ वो साढ़े सुन, पर इन्हों का को इन्ना टाइम कितने हमने आख्या जा रहा इतने बाद इन्हों को कीमती रजेवान। मैनू दसो धारीवाल कहड़ा अर्श उतरिया वा, ये असी बनाया ना धारीवाल, असी बनाया तो साढ़े दरमियान खिला, ये होर कितों आ गए भगवंत मान ने अर्शों बनाता अही वोटा पाई धारीवाल का। पर गल तो ये आ ना साड़ी गल नहीं किसानों की गल नहीं, एक इन्होंने मार का मुद्दा रखा दिल्ली वाले सू परेशान करते इस करके कि सरकार ते बनी है पर साड़ी थोड़ा बनी सरकार ते कहंदे आम लोग आम लोगों की, ते आम लोग असी साड़ी गल ही नहीं सुनते ते आम लोगों की सरकार कहती। सो ये सी साड़ी अज की खास पेशकश, असी इसे तरह सच की आवाज़ बुलंद करते रहेंगे, तुहाडे तक सच पहुँचाते रहेंगे, सरकार नू सवाल पूछते रहेंगे। खैर मैनू यानी कि नीरज बाली नू दिओ इजाजत, कल मिलते हैं इसे वक्त इसे प्रोग्राम।